ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਦੁੱਖ ਭਰੀ ਤੇ ਬਹੁਤ ਹੀ ਮਾਣ ਭਰੀ ਰਿਪੋਰਟ ਲੈ ਕੇ ਆਏ ਹਾਂ। ਪਹੁੰਚੇ ਹਾਂ ਟੀਮ ਦੇ ਨਾਲ ਰਿਚਮੰਡ ਹਿੱਲ ਸਿੱਖ ਕਲਚਰਲ ਸੁਸਾਇਟੀ ਗੁਰਦੁਆਰੇ ਵਿਖੇ। ਇੱਥੇ ਅੱਜ ਇੱਕ ਕੈਂਡਲ ਲਾਈਟ ਵਿਜਲ ਰੱਖਿਆ ਗਿਆ ਹੈ। ਪਿੱਛੇ ਮੇਰੇ ਤੁਸੀਂ ਵੇਖ ਸਕਦੇ ਹੋ ਨਿਊਯਾਰਕ ਪੁਲਿਸ ਡਿਪਾਰਟਮੈਂਟ ਦੀ ਵੱਖ-ਵੱਖ ਕਾਰਾਂ ਖੜੀਆਂ ਹਨ। ਪੁਲਿਸ ਆਫੀਸਰਸ ਇੱਥੇ ਪਹੁੰਚੇ ਹਨ। ਕੁਝ ਦਿਨਾਂ ਪਹਿਲੇ ਨਿਊਯਾਰਕ ਸਿਟੀ ਮੈਨਹੈਟਨ ਦੇ ਵਿੱਚ ਹਾਰਲਮ ਨੇਬਰਹੁੱਡ ਦੇ ਵਿੱਚ ਇੱਕ ਡੋਮੈਸਟਿਕ ਡਿਸਟਰਬੈਂਸ ਨੂੰ ਰਿਸਪੌਂਡ ਕਰਦੇ ਹੋਏ 2 NYPD ਦੇ ਪੁਲਿਸ ਆਫੀਸਰਸ ਸ਼ਹੀਦ ਹੋਏ। ਇੱਕ 22 ਸਾਲਾਂ ਦਾ ਸੀਗਾ, ਇੱਕ 27 ਸਾਲਾਂ ਦਾ ਸੀਗਾ। ਨੌਜਵਾਨ ਇਹ ਸ਼ਹੀਦ ਇੱਕ ਸੈਂਸਲੈਸ ਡੋਮੈਸਟਿਕ ਡਿਸਪਿਊਟ ਦੇ ਵਿੱਚ ਮਾਰੇ ਗਏ। ਜੋ ਪਰਪੇਟ੍ਰੇਟਰ ਸੀਗਾ ਜਿਨਨੇ ਇਨ 2 ਪੁਲਿਸ ਆਫੀਸਰਸ ਤੇ ਗੋਲੀ ਚਲਾ ਕੇ ਇਹਨਾਂ ਦੀ ਜਾਨ ਲਿੱਤੀ, ਉਹਦੇ ਉੱਤੇ ਚਲਾਈ ਗੋਲੀ ਸਾਡੇ ਇੱਕ ਪੰਜਾਬੀ ਟ੍ਰੇਨੀ ਪੁਲਿਸ ਆਫੀਸਰ ਨੇ, ਸੁਮਿਤ ਸੁਲਾਨ, ਜੋ ਕਿ ਇੱਕ ਰੁਕੀ NYPD ਆਫੀਸਰ ਸੀਗਾ। ਉਸ ਵੇਲੇ ਸ਼ੈਡੋ ਕਰ ਰਿਹਾ ਸੀ ਇਨ ਦੋਵਾਂ ਪੁਲਿਸ ਆਫੀਸਰਸ ਨੂੰ, ਉਹਨਾਂ ਤੋਂ ਸਿੱਖ ਰਿਹਾ ਸੀ। ਜਦੋਂ ਉਹਨੇ ਵੇਖਿਆ ਕਿ ਉਹਦੇ ਜੋ ਕੋਲੀਗ ਸੀਗੇ ਉਹਨਾਂ ਨੂੰ ਕਿੰਨੀ ਬੇਸਬਰੀ ਦੇ ਨਾਲ ਗੋਲੀ ਦੇ ਨਾਲ ਮਾਰਿਆ ਗਿਆ, ਉਹਨੇ ਆਪਣਾ ਵੈਪਨ ਕੱਢ ਕੇ ਉਸ ਪਰਪੇਟ੍ਰੇਟਰ 'ਤੇ ਫਾਇਰ ਕੀਤਾ, ਉਹਨੂੰ ਰੋਕਿਆ ਤਾਂ ਕਿ ਉਹ ਗ੍ਰਿਫਤਾਰ ਹੋ ਸਕਿਆ। ਉਹ ਪਰਪੇਟ੍ਰੇਟਰ ਵੀ ਹੁਣ ਮਰ ਗਿਆ ਹਨ। ਬਟ ਅੱਜ ਇੱਥੇ ਅਸੀਂ ਇਸ ਕਰਕੇ ਪਹੁੰਚੇ ਹਾਂ, ਉਨ ਸ਼ਹੀਦ NYPD ਆਫੀਸਰਸ ਨੂੰ ਯਾਦ ਕਰਨ ਲਈ ਸਿੱਖ ਕਲਚਰਲ ਸੁਸਾਇਟੀ ਗੁਰਦੁਆਰੇ ਦੇ ਵਿੱਚ ਇੱਕ ਕੈਂਡਲ ਲਾਈਟ ਵਿਜਲ ਰੱਖਿਆ। ਇੱਥੇ ਤੁਸੀਂ ਇੱਕ ਇਹੋ ਜਿਹੀ ਸਾਂਝ ਵੇਖ ਸਕਦੇ ਹੋ ਜੋ ਇੱਥੇ ਦੀ ਲੋਕਲ ਪੁਲਿਸ ਡਿਪਾਰਟਮੈਂਟ ਦੇ ਵਿੱਚ ਤੇ ਇੱਥੇ ਰਹਿਣ ਵਾਲੇ ਪੰਜਾਬੀ ਤੇ ਸਿੱਖਾਂ ਦੇ ਵਿੱਚ ਬਣੀ ਹੋਈ ਹੈ ਕਿੰਨੇ ਸਾਲਾਂ ਤੋਂ। ਕਦੀ ਇੱਕ ਟਾਈਮ ਸੀਗਾ ਕਿ ਇਸ ਸ਼ਹਿਰ ਦੇ ਵਿੱਚ ਰਿਚਮੰਡ ਹਿੱਲ, ਜਿੱਥੇ ਅਸੀਂ ਪੰਜਾਬੀਆਂ ਦਾ ਗੜ੍ਹ ਮੰਨਦੇ ਹਾਂ, ਪੰਜਾਬ ਐਵਨਿਊ ਕੁਝ ਬਲਾਕਸ ਦੂਰ ਇੱਥੋਂ ਹੈਗਾ, ਕਿ ਇੱਥੇ ਸਾਰੇ ਗੋਰੇ ਪੁਲਿਸ ਆਫੀਸਰ ਹੁੰਦੇ ਸੀ। ਤੇ ਅੱਜ ਇਹੋ ਜਿਹਾ ਮੁਕਾਮ ਆ ਗਿਆ ਹੈ ਕਿ ਇੱਥੇ ਦੀ ਪੁਲਿਸ ਡਿਪਾਰਟਮੈਂਟ ਦੇ ਵਿੱਚ ਇੱਕ ਸਿੱਖ ਆਫੀਸਰਸ ਐਸੋਸੀਏਸ਼ਨ ਬਣੀ ਹੋਈ ਹੈ। ਇੰਨੀ ਤਰੱਕੀ ਕੀਤੀ ਹੈ ਸਾਡੀ ਕਮਿਊਨਿਟੀ ਨੇ ਇੱਥੇ ਦੇ ਲਾਅ ਇਨਫੋਰਸਮੈਂਟ ਦੇ ਵਿੱਚ ਆਪ ਦੀ ਜਗ੍ਹਾ ਬਣਾਉਣ ਲਈ। ਤੇ ਅੱਜ ਜਦੋਂ ਇਸ ਹੀ ਬਰੇਵ ਬਹਾਦਰ ਪੁਲਿਸ ਡਿਪਾਰਟਮੈਂਟ ਵਿੱਚੋਂ 2 ਸ਼ਹੀਦ ਅਸੀਂ ਯਾਦ ਕਰ ਰਹੇ ਹਾਂ, ਤੇ ਆਫ ਕੋਰਸ ਇਸ ਗੁਰਦੁਆਰਾ ਸਾਹਿਬ ਅੱਗੇ ਉਹਨਾਂ ਦੀ ਯਾਦ ਦੇ ਲਈ ਇੱਕ ਕੈਂਡਲ ਲਾਈਟ ਵਿਜਲ ਲਈ ਸਾਡੀ ਵੀ ਟੀਮ ਪਹੁੰਚੀ ਹੈ। ਇੱਥੇ ਕੌਣ ਕਮਿਊਨਿਟੀ ਦੇ ਵਿੱਚੋਂ ਪਹੁੰਚਦਾ ਹੈ, ਪੋਲੀਟੀਕਲ ਲੀਡਰਸ, ਇਲੈਕਟਿਡ ਅਫੀਸ਼ੀਅਲਸ ਤੇ ਹੋਰ ਸਾਡੀ ਕਮਿਊਨਿਟੀ ਦੇ ਲੀਡਰਸ ਜੋ ਕਿ ਇੱਥੇ ਦੀ ਪੁਲਿਸ ਡਿਪਾਰਟਮੈਂਟ ਨੂੰ ਪੂਰਾ ਸਪੋਰਟ ਕਰਦੇ ਹਨ, ਉਹਨਾਂ ਦੇ ਨਾਲ ਮੋਢਾ ਤਾਂ ਮੋਢਾ ਮਿਲਾ ਕੇ ਖੜੇ ਹਨ ਅੱਜ ਜਦੋਂ ਅਸੀਂ ਉਹਨਾਂ ਦੇ 2 ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ। ਇੱਥੇ ਇੱਕ ਵਾਰੀ ਫਿਰ ਇੱਕ ਬਹੁਤ ਹੀ ਸਪੈਸ਼ਲ ਪ੍ਰੋਗਰਾਮ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ। ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਇੱਕ ਕੈਂਡਲ ਲਾਈਟ ਵਿਜਲ ਜੋ ਕਿ 2 NYPD ਆਫੀਸਰਸ ਲਈ ਰੱਖਿਆ ਗਿਆ ਹੈ, ਜਿਨ੍ਹਾਂ ਦੀ ਮੌਤ ਕਰਕੇ ਅੱਜ ਅਸੀਂ ਇੱਥੇ ਪਹੁੰਚੇ ਹਾਂ, ਜਿਨ੍ਹਾਂ ਦਾ ਤੁਸੀਂ ਕਹਿ ਲਓ ਜੋ ਪਰਪੇਟ੍ਰੇਟਰ ਸੀਗਾ ਉਹਨੂੰ ਰੋਕਣ ਵਾਲਾ ਸਾਡਾ ਇੱਕ ਪੰਜਾਬੀ ਨੌਜਵਾਨ ਪੁਲਿਸ ਆਫੀਸਰ ਸੀਗਾ। ਉਹਦੀ ਬਹਾਦਰ ਬਿਹੇਵੀਅਰ ਉਸ ਮੂਮੈਂਟ ਦੇ ਵਿੱਚ, ਭਾਵੇਂ ਉਹ ਟ੍ਰੇਨਿੰਗ ਕਰ ਰਿਹਾ ਸੀ, ਉਹਨੂੰ ਰੈਕਗਨਾਈਜ਼ ਕਰਨ ਲਈ ਇੱਥੇ ਪਹੁੰਚੇ ਹਾਂ ਤੇ ਤੁਹਾਨੂੰ ਸਾਰਿਆਂ ਦੇ ਨਾਲ ਗੱਲ ਕਰਾਉਂਦੇ ਹਾਂ ਤੇ ਇਸ ਕੈਂਡਲ ਲਾਈਟ ਵਿਜ਼ਨ ਦੀ ਕੁਝ ਤਸਵੀਰਾਂ ਦਿਖਾਉਂਦੇ ਹਾਂ। ਆਓ ਚੱਲਦੇ ਹਾਂ। ਸਾਡੀ ਕਮਿਊਨਿਟੀ ਦੇ ਵਿੱਚ ਵੱਖ-ਵੱਖ ਲੀਡਰਸ ਦੇ ਹਾਰਡ ਵਰਕ ਕਰਕੇ ਅੱਜ ਇਹ ਸਾਂਝ ਬਣੀ ਹੋਈ ਹੈ, ਜਿੱਥੇ ਸਾਡੀ ਕੌਮ ਦੀ ਜਗ੍ਹਾ ਇੱਥੇ ਦੇ ਪੁਲਿਸ ਡਿਪਾਰਟਮੈਂਟ ਵਿੱਚ ਹੈਗੀ। ਤੇ ਜਦੋਂ ਇੱਥੇ ਦੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਇਹੋ ਜਿਹੇ ਸ਼ਹੀਦਾਂ ਨੂੰ ਅਸੀਂ ਯਾਦ ਕਰਦੇ ਹਾਂ ਤੇ ਉਨ ਕਮਿਊਨਿਟੀ ਲੀਡਰਸ ਦੇ ਹਾਰਡ ਵਰਕ ਨੂੰ ਵੀ ਰੈਕਗਨਾਈਜ਼ ਕਰਨਾ ਚਾਹੀਦਾ, ਜਿਨ੍ਹਾਂ ਦੇ ਕਰਕੇ ਇੱਥੇ ਦੇ ਇਹ ਵਿਜਲ ਸੱਜੇ ਹੋਏ ਹੈ। ਹਰਪ੍ਰੀਤ ਸਿੰਘ ਤੂਰ ਜੀ, ਤੁਸੀਂ ਕਮਿਊਨਿਟੀ ਦੇ ਨਾ ਕਿ ਸਿਰਫ ਇੱਕ ਪੁਰਾਣੇ ਹਿੱਸੇ ਹੋ, ਸਿੱਖ ਕਲਚਰਲ ਸੁਸਾਇਟੀ ਦੇ ਸਾਬਕਾ ਪ੍ਰਧਾਨ, ਬਟ ਮੋਸਟ ਇੰਪੋਰਟੈਂਟਲੀ ਇੱਥੇ ਰੀਸੈਂਟਲੀ ਨਿਊਯਾਰਕ ਸਿਟੀ ਦੀ ਜੋ ਕਾਉਂਸਲ ਇਲੈਕਸ਼ਨਸ ਹੋਏ ਸੀ ਉਹਨਾਂ ਦੇ ਵਿੱਚ ਵੀ ਤੁਹਾਡੀ ਜਗ੍ਹਾ ਬਣੀ ਸੀ। ਤੂਰ ਜੀ, ਅੱਜ ਜਦੋਂ ਅਸੀਂ ਇਸ ਵਿਜਲ ਲਈ ਇੱਥੇ ਪਹੁੰਚੇ ਹਾਂ, NYPD ਦੇ ਵੱਖ-ਵੱਖ ਮੈਂਬਰਸ ਇੱਥੇ ਪਹੁੰਚੇ ਹੈ, ਹੋਰ ਇਲੈਕਟਿਡ ਅਫੀਸ਼ੀਅਲਸ ਆਉਣ ਵਾਲੇ ਹੈ, ਤੁਸੀਂ ਇਸ ਵਿਜਲ ਬਾਰੇ ਤੇ ਇਹ ਜੋ ਹਾਦਸਾ ਹੋਇਆ ਹੈ, ਸਾਡੀ ਕੌਮ ਕਿਸ ਤਰ੍ਹਾਂ ਇਹਦੇ ਨਾਲ ਜੁੜੀ ਹੋਈ ਹੈ, ਕਿਉਂ ਸਾਨੂੰ ਇਸ ਵਿਜਲ ਬਾਰੇ ਕਦਰ ਕਰਨੀ ਚਾਹੀਦੀ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਤਾਂ ਥੈਂਕਸ ਫਾਰ ਕਮਿੰਗ ਆਊਟ ਐਂਡ ਥੈਂਕਸ ਫਾਰ ਦਾ ਕਾਈਂਡ ਵਰਡਸ।
We need to understand कि साडी community ਨੂੰ like any other community ना you need role models for growing up kids. ठीक है ਉਹ ਰੋਲ ਮਾਡਲ ਕਿੱਥੋਂ ਕ੍ਰੀਏਟ ਹੁੰਦੇ ਇੱਥੋਂ ਹੀ ਹੁੰਦੇ ਆ ਹੁਣ ਆਈ ਵਾਜ਼ ਰੀਡਿੰਗ ਜਿਹੜਾ ਨਾ ਜੇਸਨ ਦੀ ਜਿਹਦੀ ਡੈਥ ਹੋਈ ਆ ਜੇਸਨ ਰਵੇਰਾ ਵਾਹਿਗੁਰੂ ਉਹਨੇ ਜੋ ਉੱਥੇ ਲਿਖਿਆ ਐਟ ਦਾ ਅਕੈਡਮੀ that matters ਕਿ he was like ਕਿ I wanted my community to have role models and I decided to be the one ਔਰ ਸਾਡੇ ਜਿਹੜੇ ਯੰਗ ਕਿਡਸ ਆ ਜਿਹੜੇ ਪੁਲਿਸ ਦੇ ਵਿੱਚ ਜਾ ਰਹੇ ਆ they are role models ਬਟ ਆਲਸੋ ਉਹਨਾਂ ਦੀ ਜਿਹੜੀ ਨਾ ਐਸੋਸੀਏਸ਼ਨ ਹੈ ਕਿਉਂਕਿ ਜਦ ਪੁਲਿਸ ਵਾਲੇ ਦੀ ਇਸ ਤਰ੍ਹਾਂ ਡੈਥ ਹੁੰਦੀ ਆ ਇਟ ਸ਼ੇਕਸ ਅਪ ਦਾ ਸਿਸਟਮ ਔਰ ਅੱਜ ਦੀ ਡੇਟ ਦੇ ਵਿੱਚ ਸਾਨੂੰ ਨਿਊਯਾਰਕ ਸਿਟੀ ਹੈ ਜਿਹੜੀ ਵੀ ਨੀਡ ਜਿੰਨੀ ਸੇਫ ਸੀ ਉਨੀ ਹੀ ਸੇਫ ਚਾਹੀਦੀ ਆ ਇਟਸ ਸਲਾਈਡਿੰਗ ਬੈਕਵਰਡ ਐਂਡ ਇਟ ਨੀਡ ਟੂ ਬੀ ਸਟਾਪ ਔਰ ਇਹਨਾਂ ਦੋ ਜਣਿਆਂ ਨੇ ਜਿਹੜੀ ਆਪਣੀ ਜ਼ਿੰਦਗੀ ਦਿੱਤੀ ਆ ਟੂ ਕੀਪ ਦਾ ਸਿਟੀ ਸੇਫ ਫਾਰ ਯੂ ਐਂਡ ਮੀ ਐਂਡ ਫਾਰ ਆਵਰ ਫੈਮਲੀਜ਼ ਉਹਦਾ ਕੋਈ ਮੁੱਲ ਨਹੀਂ ਹੈ ਐਂਡ ਅਸੀਂ ਅੱਜ ਜਿਹੜਾ ਇਕੱਠੇ ਹੋ ਰਹੇ ਇਸ ਕਰਕੇ ਹੋ ਰਹੇ ਹਾਂ ਕਿ ਸਾਡੀ ਕਮਿਊਨਿਟੀ ਆ ਜਿਹੜੀ ਉਹ ਨਾਟ ਜਸਟ ਏ ਪੰਜਾਬੀ ਕਮਿਊਨਿਟੀ ਆ ਦਿਸ ਇਜ਼ ਏ ਨਿਊਯਾਰਕ ਸਿਟੀ ਕਮਿਊਨਿਟੀ ਔਰ ਐਜ਼ ਏ ਨਿਊਯਾਰਕ ਸਿਟੀ ਕਮਿਊਨਿਟੀ ਵੀ ਆਰ ਆਨਰਿੰਗ ਦਾ ਫਾਲਨ ਪੀਪਲ ਤੂਰ ਸਾਹਿਬ ਥੈਂਕ ਯੂ ਸੋ ਮਚ ਤੁਸੀਂ ਸਾਨੂੰ ਇਸ ਚੀਜ਼ ਦਾ ਪਰਸਪੈਕਟਿਵ ਦਿੱਤਾ ਕਿਉਂ ਸਾਨੂੰ ਇਨ ਚੀਜ਼ਾਂ ਬਾਰੇ ਕਦਰ ਕਰਨੀ ਚਾਹੀਦੀ ਹੈ ਨਾ ਕਿ ਸਿਰਫ ਨਿਊਯਾਰਕ ਦੇ ਵਿੱਚ ਕਿਸੇ ਵੀ ਸ਼ਹਿਰ ਦੇ ਵਿੱਚ ਜਿੱਥੇ ਪੰਜਾਬੀ ਵਸਦੇ ਆ ਜਦੋਂ ਇਹੋ ਜਿਹਾ ਕੋਈ ਹਾਦਸਾ ਹੁੰਦਾ ਹੈ ਸਾਨੂੰ ਉੱਥੇ ਪਹੁੰਚਣਾ ਚਾਹੀਦਾ ਸੋਲੀਡੈਰਿਟੀ ਦਿਖਾਉਣੀ ਚਾਹੀਦੀ ਹੈ ਇਸ ਪਰਟੀਕੂਲਰ ਇਨਸੀਡੈਂਟ ਦੇ ਵਿੱਚ ਸਾਡਾ ਇੱਕ ਪੰਜਾਬੀ ਨੌਜਵਾਨ ਸੁਮਿਤ ਸੁਲਨ ਜੋ ਕਿ ਰੁਕੀ ਟ੍ਰੇਨਿੰਗ ਵਿੱਚ ਸੀਗਾ ਉਹਨੇ ਉਹ ਗੋਲੀ ਚਲਾਈ ਜਿਹਨੇ ਉਸ ਆਦਮੀ ਨੂੰ ਰੋਕਿਆ ਉਹ ਗ੍ਰਿਫਤਾਰ ਹੋਇਆ ਬਾਅਦ 'ਚ ਉਹਦੀ ਵੀ ਡੈਥ ਹੋਈ ਜਿਹਨੇ ਇਨ ਦੋ ਆਫਿਸਰਸ ਨੂੰ ਮਾਰਿਆ ਸੁਮਿਤ ਸੁਲਾਨ ਸਾਡੀ ਪੰਜਾਬੀ ਕੌਮ ਦੀ NYPD ਦੇ ਵਿੱਚ ਜਗ੍ਹਾ ਬਣੀ ਹੋਈ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਉਸ ਮੁੰਡੇ ਦੇ ਇਸ ਕੰਮ ਨੇ ਘੱਟੋ ਘੱਟ ਹੋਰ ਜਿਹੜੀਆਂ ਕੋਈ ਡੈਥ ਹੋਣੀਆਂ ਸੀ ਨਾ ਫਰੋਮ ਦੈਟ ਪਰਸਨ ਉਹ ਰੋਕ ਦਿੱਤੀਆਂ ਔਰ ਇਹ 'ਚ ਕੋਈ ਸ਼ੱਕ ਨਹੀਂ ਕਿ ਉਹ ਰੁਕੀ ਆ ਸ਼ੇਕਨ ਅਪ ਵੀ ਹੋਊਗਾ ਬਟ ਐਟ ਦਾ ਸੇਮ ਟਾਈਮ ਉਹਦੀ ਆਪਣੀ ਲਾਈਫ ਵੀ ਹੀ ਪੁੱਟ ਹਿਜ਼ ਓਨ ਲਾਈਫ ਆਲਸੋ ਔਨਲਾਈਨ ਟੂ ਸੇਵ ਦੀ ਅਦਰਸ ਲਾਈਫ ਠੀਕ ਹੈ ਨਾ ਇਹ 'ਚ ਕੋਈ ਸ਼ੱਕ ਨਹੀਂ ਕਿ ਦੋ ਜਿਹੜੇ ਪੁਲਿਸ ਆਫਿਸਰ ਆ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਆ ਉਹਦੇ ਨਾਲ ਨਾਲ ਜਿਹੜੀ ਸੁਨੀਲ ਦੀ ਜਿਹੜੀ ਦੇਣ ਆ ਨਾ ਅਸੀਂ ਉਹਨੂੰ ਕਹੀਏ ਨਾ ਵੀ ਅਸੀਂ ਉਹ ਤਾਂ ਕੋਈ ਮੁੱਲ ਪਾ ਸਕਦੇ ਹਾਂ ਨੋ ਦੇਰ ਇਜ਼ ਨੋ ਵੈਲਿਊ ਟੂ ਇਟ ਇਟ ਇਜ਼ ਸਮਥਿੰਗ ਯੂਨੀਕ ਜਿਹੜਾ ਕਿ ਮੈਨੂੰ ਐਜ਼ ਏ ਪੰਜਾਬੀ ਇਸ ਚੀਜ਼ ਦਾ ਮਾਣ ਹੈ ਕਿ ਸਾਡੇ ਇੱਕ ਪੰਜਾਬੀ ਭਰਾ ਨੇ ਸਾਡੇ ਪੰਜਾਬੀ ਪੁੱਤ ਨੇ ਡਿਡ ਸਮਥਿੰਗ ਮਾਰਵਲਸ ਮਾਰਵਲਸ ਐਂਡ ਇੰਨੀ ਬਹਾਦੁਰਗਿਰੀ ਦਿਖਾਈ ਸੁਮਿਤ ਸੁਲਾਨ ਨੇ ਜੋ ਕਿ ਸਿਰਫ ਕੁਝ ਮਹੀਨਿਆਂ ਦਾ ਹੀ ਪੁਲਿਸ ਆਫਿਸਰ ਬਣਿਆ ਹੋਇਆ ਉਹਦਾ ਪਰਿਵਾਰ ਸਿਰਫ 15 ਸਾਲਾਂ ਤੋਂ ਇੱਥੇ ਆ ਕੇ ਵਸਿਆ ਹੋਇਆ ਦਿਸ ਇਜ਼ ਅ ਹਿਊਜ ਡੀਲ ਹਰਪ੍ਰੀਤ ਸਿੰਘ ਤੂਰ ਜੀ ਥੈਂਕ ਯੂ ਸੋ ਮਚ ਤੁਸੀਂ ਇੱਥੇ ਪਹੁੰਚੇ ਹੋ ਐਂਡ ਫॉर ਬੀਇੰਗ ਇਨਵੋਲਵਡ ਇਨ ਆਰਗੇਨਾਈਜ਼ਿੰਗ ਸੱਚ ਐਨ ਇੰਪੋਰਟੈਂਟ ਵਿਜੂਅਲ ਜਿਹਦੇ ਨਾਲ ਸਾਡੀ ਸੋਲੀਡੈਰਿਟੀ ਬਣਦੀ ਹੈ ਹੋਰ ਇੱਥੇ ਪਹੁੰਚੇ ਹੋਏ ਕਮਿਊਨਿਟੀ ਲੀਡਰਸ ਅਤੇ ਵਿਜਲ ਦੇ ਕੁਝ ਨਜ਼ਾਰੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਬ੍ਰੇਕ ਤੋਂ ਉਸ ਵਾਰ ਬ੍ਰੇਕ ਤੋਂ ਬਾਅਦ ਸਾਰਿਆਂ ਨੂੰ ਸਵਾਗਤ ਕਰਦੇ ਹਾਂ ਸੰਗਤ ਪਹੁੰਚ ਚੁੱਕੀ ਹੈ ਅਤੇ NYPD ਦੇ ਵੱਖ-ਵੱਖ ਆਫਿਸਰਸ ਪਹੁੰਚ ਚੁੱਕੇ ਹੈ ਇਲੈਕਟਿਡ ਅਫੀਸ਼ੀਅਲਸ ਲੀਡਰਸ ਕਮਿਊਨਿਟੀ ਦੇ ਸਾਰੇ ਇੱਥੇ ਪਹੁੰਚ ਚੁੱਕੇ ਹੈ ਅਤੇ ਜੋ ਕੈਂਡਲ ਲਾਈਟ ਵਿਜਲ ਰੱਖਿਆ ਗਿਆ ਉਹਨਾਂ ਦੀ ਯਾਦ ਦੇ ਵਿੱਚ ਉਹ ਦੋ ਨੌਜਵਾਨ ਜੋ ਸ਼ਹੀਦ ਹੋਏ ਹਨ ਉਹਨਾਂ ਆਫਿਸਰਸ ਦੀ ਯਾਦ ਦੇ ਵਿੱਚ ਇਹ ਕੈਂਡਲ ਲਾਈਟ ਵਿਜਲ ਜਿਹਨੂੰ ਕਵਰ ਕਰਨ ਸਾਡੀ ਟੀਮ ਇੱਥੇ ਪਹੁੰਚੀ ਹੈ ਇਹ ਹੁਣ ਸ਼ੁਰੂ ਹੋਣ ਜਾ ਰਿਹਾ ਹੈ ਕੀ ਕੁਝ ਇੱਥੇ ਕਿਹਾ ਜਾਂਦਾ ਹੈ ਉਹ ਹੁਣ ਤੁਹਾਨੂੰ ਦਿਖਾਉਂਦੇ ਹਾਂ ਬਦਨ ਸ੍ਰੇਸ਼ਟ ਸਭ ਧਾਰੈ ਆਪੇ ਆਪਣੀ ਬੂਝ ਉਚਾਰੇ ਤੁਮ ਸਭ ਹੀ ਤੇਰੇ ਨਿਰਾਲਮ ਜਾਣਤ ਬੇਦ ਭੇਦ ਅਰਿਆਲਮ ਨਿਰੰਕਾਰ ਨਿਰਭਕਾਰ ਨਿਰਲੰਭ ਆਦ ਨੀਲ ਨਾਦ ਸੰਭ ਤਾਕਾ ਮੂੜ ਉਚਾਰਤ ਭੇਦਾ ਤਾਕੋ ਭੇਵ ਨ ਪਾਵਤ ਬੇਦਾ ਤਾਕੋ ਕਰ ਪਾਹਨ ਅਨੁਮਾਨਤ ਮੂੜ ਕੁਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨੈ ਪਵ ਆਪੇ ਆਪਣੀ ਬੁੱਧ ਹੈ ਜੇ ਵਰਨਤ ਭਿੰਨ ਭਿੰਨ ਤੋਂ ਹੈ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਵਿ ਸਦਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪ ਰੰਗ ਭਇਓ ਰਾਮ ਕਈ ਭੂਪਾ ਅੰਡਜ ਜੇ ਰਜ ਸੇ ਤਜ ਕੀਨੇ ਪੁਜ ਖਾਨ ਬਹੁ ਰਚ ਦੇਨੇ ਕਹੂੰ ਫੂਲ ਰਾਜਾ ਹਵੇ ਬੈਠਾ ਕਉ ਸਿਮਰਟ ਪਿਓ ਸੰਕਰ ਕੈਠਾ ਸਿਗਰੇ ਸ੍ਰਿਸ਼ਟ ਦਿਖਾਏ ਅਚੰਭਾਵ ਆਜ ਕਾ ਸਰੂਪ ਚੰਭਵ ਅਬ ਰਸ਼ਾ ਮੇਰੀ ਤੁਮ ਕਰੋ ਸਿੱਖ ਵਾਰਿਆ ਸਿੱਖ ਸੰਗ
करो दुष्ट जिते उठवाते उत्पाता मलेश करो रंकाता जे अस तुझ तव शरणी परे तिनके दुष्ट दुखत है मरे पुरख जमन पग परे तिहारे तिनके तुम संकट सब टारे जो कल को एक बार त्याए है आपके काल निकट नहीं आए हैं रक्षा हुए ताहि सब काला दुष्ट रिष्ट टरे तत्काला कृपा सर्व ठौर मोह सहाई दुष्ट दोख ते लियो बचाई खड़ग केत मैं शरण तिहारी आप हाथ दे लियो भारी सर्व ठौर मोह सहाई दुष्ट दोख ते लियो बचाई बचाई वाहिगुरु जी का खालसा वाहिगुरु जी की फतेह। is to our police officer, Mr. Jensen Rivera and Walter Mora. The both are the front line, and we're going to be tonight to remembering their memory because they're protecting the New York City. Especially, I thank all the people who come together and this moment because we feel pain and sorrow. And we are going to show the sympathy of their family, their loved ones. And we special thanks our Chief Beltran, who come to this time to visit to the Sikh Cultural Society. And I'd like to the Chief, please come to the podium. Hi, good evening. Good evening. It's been a very rough and it's been a struggle for the police department in the last week, and it will continue to be so for the next week. What comforts us and gives us encouragement really is the support that we're getting. We support each other as brothers in blue, but to get that support from the community, to get those words of encouragement from the community. And I know we're a long way from the 321 from Harlem right now, but I'm sure that they can feel the sorrow that this community feels, for our family that lost Officer Mora and Officer Rivera. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ We are here today because we lost our loved one, frontline NYPD police officer Jason Rivera and Wilbert Mora. It's a very sad news. We're getting together here and we're praying for them and we always them. Like Mr. King told already, if there is any we have to support for the family, we're going to be in the front line to support for the kids and family. We are all, it's a humble request. We just have few elected officials or their representatives here. And everybody, please, we are going to make it real quick because it's cold. We are gathered here to pay our respect to Police Officer Jason Rivera and Wilbert Mora. This insane violence must end. It could be our son or brother. They were out there to help a mom who called for help with their domestic violence. This tragedy has shaken the New York City, not just the city, but the soul of the city. We must come together to find a just solution as to how to stop the illegal guns flow to our city and streets and keep our young kids safe. Police Officer Rivera's note at Academy said a lot. We need role models for young kids, and he was the one who we lost. Police Officer Mora, by donating his organs, has given a new meaning to how not only to live by giving his life to protect, but also how to live after you die by donating his organs to multiple people. And just imagine the families of those people who will have their loved ones around because of his generosity.
We should not let these lessons lost in political statements and grandstanding, which happens a lot, and must commit to do our part. Now I'm going to first ask our City Councilwoman Linda Lee, who is here, to come and share her thoughts. Councilwoman Linda Lee. One, thank you so much for inviting me. Sat Shri Akal. And I just wanted to offer our support, condolences to Officer Rivera, Officer Mora. There's not a lot of professions where you go in every day to work wondering if you are going to come back home. And I think we need to appreciate that and honor that and respect that. And as someone who recently just got elected to office, as someone who's a social worker, someone who has partnered alongside NYPD, I think it's important for us to recognize that we need to support our law enforcement. We need to support them in all of their efforts. We need to partner in creating solutions around mental health, around homelessness. And as someone who was just named the chair of the Mental Health Committee, that is something I'm committed to, is how we can partner together to offer that support. And I just think it's, especially not too long ago, we were fighting to get our community as part of NYPD and allow for faith articles of clothing. And I think it's important for us to recognize that we want to be embedded in the community. We want to be part of NYPD and work alongside you. Thank you, Mr. Thur Singh. My name is Ruqayya Akhtar. I'm here from District Attorney Melinda Katz's office. She sends her regards to all of you. With her happy hearts, we just want to say that she's very sorry for the loss that we lost two brave NYPD officers, Officer Rivera and Officer Mora. I know that it's just not the time to talk about that, what was going on. It's time what we can do. You know, the District Attorney's Office doing the gun buyback. We did 5 gun buyback program last year, and also we have going forward, we are going to do that. District Attorney want to make sure that we take all the guns from the street, that it doesn't happen to our community or our officers who risk their life every day to do their job and protect our beautiful city. Good evening, everyone. Good evening. We are here today on a very sad occasion. I bring you greetings from Speaker's office, who herself is hurting over the loss of these 2 officers. These 2 officers that were just doing their job, trying to protect the citizens of New York. A job which they understood what their duty was to serve and to protect. The job which they knew that there was a possibility every time they put on that uniform that they may not come home again. They understood what it meant for public service. They understood what it meant to be a brother in arms. They understood what it meant to care about each other and to have each other's backs, the way we have come here today and actually keep proving, because we have each other's backs and we have to be there for one another. This is a sad occasion because of gun violence that keeps going on in our neighborhoods. There's not a day that we don't hear about someone else possibly getting shot, maimed, killed because of gun violence. To this Gurudwara for putting this memorial service together, because together we mourn the loss of officers Rivera and Mora. We stand here with the officers from the 102 precinct. We tell you
that we give you our deepest condolences, but we stand by you and with you, and we mourn with you. When each of us were glued to the television watching the events of that night, we were left numb, and we're still numb. But we are here to tell you that we support you, we back you, we appreciate you, and we appreciate what Officers Mora and Rivera did. Justice. We have to give the justice to our brave soldiers, brave NYPD officers, who were not only brave, who were young also, who they have long life ahead of them, and they sacrificed for us. Being the director of community affairs from the Assemblyman David Wepton's office, as a community, we are also scared, and we are deeply saddened for this. As Assemblyman David Wepton could not be here, but he threw his words and, request his condolences to please accept that. We are here gathered today for a great loss of our New York NYPD great hero, young police officer. ਬਾਅਦ ਸਾਰਿਆਂ ਦਾ ਨਿੱਘਾ ਸਵਾਗਤ। ਅੰਤਮ ਅਰਦਾਸ ਤੋਂ ਬਾਅਦ ਇਹ ਕੈਂਡਲ ਲਾਈਟ ਵਿਜਲ ਜੋ ਕਿ ਉਨ ਸ਼ਹੀਦ ਪੁਲਿਸ ਆਫਿਸਰਸ ਦੀ ਯਾਦ ਦੇ ਵਿੱਚ ਰੱਖਿਆ ਗਿਆ ਸੀ, ਇੱਥੇ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਸਾਰਿਆਂ ਨੇ ਬਹੁਤ ਸੋਹਣੇ ਸੋਹਣੇ ਸ਼ਬਦ ਉਹਨਾਂ ਦੀ ਯਾਦ ਦੇ ਵਿੱਚ ਕਹੇ ਅਤੇ ਇੱਕ ਵਾਰੀ ਫਿਰ ਕਮਿਊਨਿਟੀ ਨੂੰ ਯਾਦ ਦਿਲਾਇਆ ਕਿ ਜਦੋਂ ਇੱਕ ਪੁਲਿਸ ਆਫਿਸਰ ਸਵੇਰੇ ਤੁਰਦਾ ਹੈ ਕੰਮ ਲਈ, ਉਹਨਾਂ ਨੂੰ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਪਤਾ ਨਹੀਂ ਹੁੰਦਾ ਕਿ ਕੀ ਉਹ ਵਾਪਸ ਆਉਣਗੇ। ਅਤੇ ਸਾਡੇ ਲਈ ਖਾਸ ਕਰਕੇ ਸਿੱਖ ਕੌਮ ਦੇ ਵਿੱਚ ਇਹ ਬਹਾਦਰੀ ਅਤੇ ਸਾਡੀ ਕੌਮ ਦਾ ਇੱਕ ਨਿਸ਼ਾਨ ਹੈਗਾ। ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਹੁਣ ਇਹ ਨੌਜਵਾਨਾਂ ਦੇ ਨਾਲ ਤੁਹਾਡੀ ਗੱਲ ਕਰਾਉਂਦੇ ਹੋਏ। ਇਹ ਇਸ ਨਿਊਯਾਰਕ ਪੁਲਿਸ ਡਿਪਾਰਟਮੈਂਟ ਦੀ ਸਿੱਖ ਆਫਿਸਰਸ ਐਸੋਸੀਏਸ਼ਨ ਤੋਂ ਇੱਥੇ ਪਹੁੰਚੇ ਹੈ ਐਂਡ ਜਿੱਥੇ ਅਸੀਂ ਸਾਂਝ ਦੀ ਗੱਲ ਕਰ ਰਹੇ ਸੀ ਕਿ ਸਿੱਖਾਂ ਦੀ ਕਿੰਨੀ ਇੱਥੇ ਜਗ੍ਹਾ ਬਣੀ ਹੋਈ ਹੈ ਇਸ ਪੁਲਿਸ ਡਿਪਾਰਟਮੈਂਟ ਦੇ ਵਿੱਚ ਕਿ ਜਦੋਂ ਇਸ ਪੁਲਿਸ ਡਿਪਾਰਟਮੈਂਟ ਦੇ ਵਿੱਚ ਕੋਈ ਸ਼ਹੀਦੀ ਹੁੰਦੀ ਹੈ ਇਹ ਸਿੱਖ ਆਫਿਸਰਸ ਵੀ ਇੱਥੇ ਪਹੁੰਚਦੇ ਆ। ਸਭ ਤੋਂ ਪਹਿਲੇ ਗੁਰਵਿੰਦਰ ਸਿੰਘ, ਨਵਦੀਪ ਸਿੰਘ, ਯੂ ਗਾਇਜ਼ ਹੈਵ ਬਿਨ ਲੀਡਰਸ ਇਨ ਦੀ ਸਿੱਖ ਆਫਿਸਰਸ ਐਸੋਸੀਏਸ਼ਨ। ਲਗਾਤਾਰ ਜਦੋਂ ਵੀ ਕੋਈ ਪ੍ਰੋਗਰਾਮ ਹੁੰਦੇ ਹੈ ਤੁਸੀਂ ਹਮੇਸ਼ਾ ਅੱਗੇ ਖੜ੍ਹ ਕੇ ਇਸ ਗਰੁੱਪ ਬਾਰੇ ਜਾਣਕਾਰੀ ਲੋਕਾਂ ਤੱਕ ਪਹੁੰਚਾਉਂਦੇ ਹੋ। ਕਿੰਨੀ ਇੰਪੋਰਟੈਂਟ ਹੈਗੀ ਕਿ ਸਾਡੀ ਸਿੱਖਾਂ ਦੀ ਆਪ ਦੀ ਇਹ ਆਰਗੇਨਾਈਜੇਸ਼ਨ NYPD ਦੇ ਵਿੱਚ ਬਣੀ ਹੋਈ ਹੈ। ਗੁਰਵਿੰਦਰ, ਆਈਡ ਲਾਈਕ ਟੂ ਸਟਾਰਟ ਵਿਦ ਯੂ। First of all, our condolences that the department is facing this horrible loss, but this is something that you live with. For the Sikh officers right now, what do you want to say on behalf of your group and the NYPD to our viewers? First of all, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਪਹਿਲਾਂ ਤਾਂ ਅਸੀਂ ਸਿੱਖ ਕਲਚਰ ਸੁਸਾਇਟੀ ਅਤੇ ਆਪਣੀ ਸਿੱਖ ਕਮਿਊਨਿਟੀ ਦਾ ਬਹੁਤ ਥੈਂਕ ਯੂ ਕਰਨਾ ਚਾਹੁੰਦੇ ਕਿਉਂਕਿ ਆਫਸਰ ਰਿਵੇਰਾ ਐਂਡ ਆਫਸਰ ਮੋਰਾ ਦੀ ਜਿਹੜੀ ਡੈਥ ਹੈ ਉਹ ਸਾਰੇ ਪੁਲਿਸ ਡਿਪਾਰਟਮੈਂਟ ਨੇ ਸ਼ੁਕ ਕੀਤਾ ਕਿਉਂਕਿ ਇੰਨੀ ਯੰਗ ਏਜ ਵਿੱਚ ਆਪਣੀ ਲਾਈਫ ਲੋਸ ਹੋਣਾ ਉਹ ਵੀ ਕਿ ਕਿਸੇ ਦੀ ਪ੍ਰੋਟੈਕਟ ਕਰਨ ਨੂੰ ਉਹ ਵੀ ਇੱਕ ਕਾਲ ਜਿਹੜੀ ਕਿ ਇੱਕ ਮਾਂ ਨੇ ਆਪਣੇ ਬੇਟੇ ਲਈ ਕੀਤੀ ਸੀ ਕਿ ਉਹ ਮੈਨੂੰ ਤੰਗ ਕਰ ਰਿਹਾ ਹੈ। ਸੋ ਇਹ ਲੋਸ ਪੂਰੀ ਪੁਲਿਸ ਡਿਪਾਰਟਮੈਂਟ ਨਾਲ ਵੱਡੀ ਹੈ ਕਿਉਂਕਿ ਇੰਨੀ ਯੰਗ ਉਮਰ ਵਿੱਚ ਖੋਣਾ ਕੋਈ ਆਫਸਰ ਇਟਸ ਨਾਟ ਈਜ਼ੀ for their family, for us as officers, and so for community to come together, especially our Sikh community, is very big for us. So we're very proud of them, and we're proud of our officers that lost their lives, and we'll be always there for their families. ਥੈਂਕ ਯੂ ਗੁਰਵਿੰਦਰ। ਜੋ ਪਰਪੇਟਰੇਟਰ ਜਿਹਨੇ ਉਹ ਗੋਲੀ ਚਲਾਈ ਜਿਹਦੇ ਕਰਕੇ 2 ਆਫਿਸਰ ਸ਼ਹੀਦ ਹੋਏ ਉਹਨੂੰ ਰੋਕਣ ਵਾਲਾ ਉਹਨੂੰ ਮਾਰਨ ਵਾਲਾ ਸਾਡਾ ਪੰਜਾਬੀ ਸੁਮਿਤ ਸੁਲਾਨ ਸੀਗਾ, ਅ ਰੂਕੀ ਆਫਿਸਰ। ਨਵਦੀਪ, how does the department feel? How do the Sikh officers feel knowing that a rookie, few months on the job, ਆਪਣਾ ਪੰਜਾਬੀ ਪੁੱਤ ਉਹਦੇ ਕਰਕੇ ਉਹ ਪਰਪੇਟਰੇਟਰ ਰੁਕਿਆ ਜੋ ਕਿ ਸ਼ਾਇਦ ਜਾ ਕੇ ਹੋਰ ਕਿੰਨਾ ਨੁਕਸਾਨ ਕਰ ਸਕਦਾ ਸੀ? How are you guys feeling about Sumit? ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ ਇਹ ਤਾਂ ਕਿਸੇ ਨੇ ਵੀ ਹੋ ਸਕਦਾ ਸਨ ਪਰ ਸਾਨੂੰ ਬਹੁਤ ਮਾਣ ਹੈ ਕਿ ਜਿਹੜਾ ਸਾਡਾ ਵੀਰ ਜਿਹੜਾ ਆ ਆਫਿਸਰ ਸਲਨ ਉਹਨੇ ਇੱਕ ਬਹੁਤ ਵਧੀਆ ਤਰੀਕੇ ਨਾਲ ਬਹੁਤ ਵਧੀਆ ਆਪਣੀ ਨੌਕਰੀ ਦਾ ਦਿੱਤਾ। ਉਹਨੇ ਆਪਣਾ ਐਗਜ਼ਾਮਪਲ ਦਿੱਤੀ ਜਦੋਂ ਸਾਡੇ 2 ਆਫਿਸਰ ਸ਼ੋਟ ਹੋਏ ਸੀਗੇ ਉਹਨੇ ਮਗਰ ਆ ਕੇ ਪੂਰੀ NYPD ਦੀ ਬੁੱਕਸ ਨਾਲ ਜਿੱਦਾਂ ਪੂਰੀ ਉਹਨੇ ਕੀਤੀ ਆਪਣੀ ਜੌਬ ਕੀਤੀ ਅਤੇ ਜਿਹੜਾ ਪਰਪੇਟਰੇਟਰ ਸੀਗਾ ਉਹਨੂੰ ਸ਼ੂਟ ਕੀਤਾ। ਸੋ ਅਸੀਂ ਬਹੁਤ ਪ੍ਰਾਊਡ ਹਾਂ ਉਹਦੇ ਨਾਲ, ਅਸੀਂ ਮੋਢੇ ਦਾ ਮੋਢਾ ਜੋੜ ਕੇ ਖੜ੍ਹੇ ਹਾਂ ਉਹਦੇ ਨਾਲ। ਜੋ ਵੀ ਉਹਨੂੰ ਇਸ ਵੇਲੇ ਕਿਸੇ ਚੀਜ਼ ਦੀ ਹੈਲਪ ਅੱਜ ਲੋੜ ਆ ਅਸੀਂ ਐਜ਼ ਅ ਸਿੱਖ ਆਫਿਸਰ ਐਸੋਸੀਏਸ਼ਨ ਅਤੇ ਪੁਲਿਸ ਡਿਪਾਰਟਮੈਂਟ NYPD ਉਹਦੀ ਪੂਰੀ ਹੈਲਪ ਕਰ ਰਿਹਾ, ਉਹਦੀ ਮਦਦ ਕਰ ਰਿਹਾ ਆ, ਉਹਦੀ ਫੈਮਿਲੀ ਦੀ ਮਦਦ ਕਰ ਰਿਹਾ ਆ, ਜੋ ਵੀ ਉਹਨੂੰ ਚਾਹੀਦਾ ਆ ਉਸ ਨੂੰ ਮਿਲ ਰਿਹਾ ਹੈ।
Thank you so much. ਨਾ ਕਿ ਸਿਰਫ ਤੁਹਾਨੂੰ ਦੋਨਾਂ ਨੂੰ ਤਾਂ ਸਾਰਿਆਂ ਨੂੰ but to the whole department that works so hard to keep us all safe. We thank you for your work, your service, and of course we grieve your loss. It is a loss to the entire city. ਇੱਥੇ ਅਸੀਂ ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਰੁਕ ਰਹੇ ਹਾਂ। ਇੱਕ ਵਾਰੀ ਫਿਰ ਜੋ ਆਫਿਸਰਸ ਜਿਨ੍ਹਾਂ ਦੇ ਰੈਂਕਸ ਵਿੱਚੋਂ ਸ਼ਹੀਦ ਹੋਏ ਹਨ ਆਫਿਸਰਸ ਉਹਨਾਂ ਦੇ ਨਾਲ ਗੱਲ ਕਰ ਰਹੇ ਹਾਂ। ਕੈਂਡਲਾਈਟ ਵਿਜਲ ਲਈ ਪਹੁੰਚੇ ਹਾਂ ਸਿੱਖ ਕਲਚਰਲ ਸੁਸਾਇਟੀ ਇੱਥੇ ਕਮੇਟੀ ਦੇ ਨਾਲ ਵੀ ਹੁਣ ਗੱਲ ਕਰਦੇ ਹਾਂ ਜਿਨ੍ਹਾਂ ਨੇ ਇਹ ਪ੍ਰੋਗਰਾਮ ਅੱਜ ਸ਼ਾਮੀ ਇੱਥੇ ਆਰਗੇਨਾਈਜ਼ ਕੀਤਾ। ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਮੁੜ ਹਾਜ਼ਰ ਹੋਏ ਹਾਂ ਗੁਰਦੁਆਰਾ ਸਾਹਿਬ ਸਿੱਖ ਕਲਚਰਲ ਸੁਸਾਇਟੀ ਪਹੁੰਚੇ ਹਾਂ ਜਿੱਥੇ ਇੱਕ ਬਹੁਤ ਹੀ ਦੁੱਖ ਭਰਾ ਸੀਨ ਤੁਹਾਡੇ ਨਾਲ ਸ਼ੇਅਰ ਕੀਤਾ। ਇੱਥੇ ਕੈਂਡਲਾਈਟ ਵਿਜਲ ਰੱਖਿਆ ਗਿਆ ਉਨ ਪੁਲਿਸ ਆਫਿਸਰਸ ਲਈ ਜੋ ਕਿ ਨਾ ਕਿ ਸਿਰਫ ਇਸ NYPD ਦੇ ਇੱਕ ਹਿੱਸਾ ਸੀਗੀ ਬਟ ਇਸ ਕਮਿਊਨਿਟੀ ਦੇ ਹਿੱਸਾ ਸੀਗੇ ਅਤੇ ਸਾਡੀ ਵੀ ਕੌਮ ਇਸ ਕਮਿਊਨਿਟੀ ਦੇ ਨਾਲ ਕਿੰਨੀ ਗਹਿਰਾਈ ਦੇ ਨਾਲ ਜੁੜੀ ਹੋਈ ਹੈ ਉਹਦੀ ਗੱਲ ਕਰਨ ਲਈ ਮੈਨੂੰ ਬਹੁਤ ਹੁਣ ਖੁਸ਼ੀ ਹੋ ਰਹੀ ਹੈ। ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦੇ ਪ੍ਰਧਾਨ ਜਤਿੰਦਰ ਸਿੰਘ ਬੋਪਾ ਰਾਏ ਜੀ ਕੰਗ ਸਾਹਿਬ ਤੁਸੀਂ ਦੋਨਾਂ ਦੇ ਜੋ ਲਫ਼ਜ਼ ਤੁਸੀਂ ਪੋਡੀਅਮ 'ਤੇ ਕਹੇ ਵਿਜਲ 'ਤੇ ਅਸੀਂ ਲੋਕਾਂ ਤੱਕ ਸ਼ੇਅਰ ਕਰ ਚੁੱਕੇ ਹਾਂ। ਪ੍ਰਧਾਨ ਸਾਹਿਬ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗੀ ਕਿ ਇੱਥੇ ਇਹ ਪ੍ਰੋਗਰਾਮ ਆਰਗੇਨਾਈਜ਼ ਕਰਨਾ ਖਾਸ ਕਰਕੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਇੱਕ ਗੜ੍ਹ ਮੰਨਿਆ ਜਾਂਦਾ ਹੈ ਪੰਜਾਬੀਆਂ ਦਾ ਸਿੱਖਾਂ ਦਾ ਨਿਊਯਾਰਕ ਦੇ ਵਿੱਚ ਕੀ ਅਹਿਮੀਅਤ ਰੱਖਦਾ ਹੈ ਕੀ ਇਹ ਮੈਸੇਜ ਦੇ ਰਿਹਾ ਹੈ NYPD ਨੂੰ ਕਿ ਸਾਡੇ ਸਿੱਖ ਉਹਨਾਂ ਦੇ ਨਾਲ ਕਿਸ ਤਰ੍ਹਾਂ ਖੜੇ ਹਨ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸ਼ਮੀਤਾ ਜੀ ਸਿੱਖ ਦੀ ਪਰਿਭਾਸ਼ਾ ਸਿੱਖਣਾ ਸਿੱਖ ਇੱਕ ਐਸੀ ਕੌਮ ਆ ਜਿਹੜੀ ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਆ। ਉਹਦੇ ਵਿੱਚੋਂ ਇੱਕ ਅੱਜ ਥੋੜ੍ਹਾ ਜਿਹਾ ਟਾਈਮ ਕੱਢ ਕੇ ਜੋ ਸਾਡੇ 2 ਪੁਲਿਸ ਅਫਸਰ ਪਿਛਲੇ ਵੀਕ NYPD ਦੇ ਇੱਕ ਸਿਰ ਫਿਰੇ ਦੇ ਗੋਲੀ ਚਲਾਉਣ ਨਾਲ ਉਹ ਅਕਾਲ ਚਲਾਣਾ ਕਰ ਗਏ ਆ ਉਹਨਾਂ ਦੇ ਸੰਬੰਧ ਵਿੱਚ ਅੱਜ ਗੁਰਦੁਆਰਾ ਸਿੱਖ ਸੁਸਾਇਟੀ ਦੀ ਸਮੁੱਚੀ ਮੈਨੇਜਮੈਂਟ ਦੇ ਉਪਰਾਲੇ ਨਾਲ ਕੈਂਡਲ ਵਿਜ਼ਲ ਰੱਖਿਆ ਗਿਆ ਵਾ। ਉਹਦਾ ਰੀਜ਼ਨ ਹੈ ਕਿ ਜਿਹੜੀ NYPD ਹੈ ਇਹ ਸਾਡੀ ਪ੍ਰੋਟੈਕਸ਼ਨ ਵਾਸਤੇ ਸਟਰੀਟ 'ਤੇ ਆਉਂਦੀ ਆ ਅਤੇ ਇਹਨਾਂ ਦਾ ਜਦੋਂ ਘਰੋਂ ਨਿਕਲਦੇ ਆ ਇਹ ਪੱਕਾ ਨਹੀਂ ਹੁੰਦਾ ਕਿਉਂਕਿ ਕਿਹਦੇ ਨਾਲ ਵਾਹ ਪੈ ਜਾਣਾ ਅਤੇ ਇਹਨਾਂ ਸਲਾਮਤੀ ਨਾਲ ਘਰ ਮੁੜਨਾ ਕਿ ਨਹੀਂ ਮੁੜਨਾ। ਸੋ ਇਹ ਸਾਡੇ ਫਰੰਟ ਲਾਈਨ ਜਿਹੜੇ ਆਫਿਸਰ ਨੇ ਇੱਕ ਸਾਡਾ ਧਰਮ ਬਣ ਜਾਂਦਾ ਇਹਨਾਂ ਵਾਸਤੇ ਅਰਦਾਸ ਕਰਨ ਦੀ ਕਿਉਂਕਿ ਜਦੋਂ ਆਪਾਂ ਅਰਦਾਸ ਕਰਦੇ ਹਾਂ ਤਾਂ ਆਪਾਂ ਸਮੁੱਚੇ ਸੰਸਾਰ ਦੀ ਅਰਦਾਸ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ। ਸੋ ਇਹ ਇੱਕ ਮੇਨ ਰੀਜ਼ਨ ਸੀ ਅਤੇ ਇਹ ਅੱਜ ਇੱਕ ਪਹਿਲਾ ਕੈਂਡਲ ਵਿਜ਼ਲ ਸ਼ੁਰੂ ਹੋਇਆ ਵਾ ਪਰਸੋਂ ਤੋਂ ਲੈ ਕੇ ਜਦੋਂ ਦੇ ਸਾਡੇ ਜਿਹੜੇ ਵੀਰ ਜਿਹੜੇ ਆ ਉਹ ਇਸ ਫਾਨੀ ਦੁਨੀਆ ਨੂੰ ਛੱਡ ਕੇ ਚਲੇ ਗਏ ਨੇ। ਉਹਦੇ ਸਬੰਧ ਦੇ ਵਿੱਚ ਜਿਹੜੇ ਸਿਰ ਫਿਰੇ ਨੇ ਗੋਲੀ ਮਾਰੀ ਸੀ ਉਹਨੂੰ ਵੀ ਇੱਕ ਸਾਡੇ ਨੌਜਵਾਨ ਸਿੱਖ ਬੱਚੇ ਨੇ ਜਿਹੜੀ ਆ ਗੋਲੀ ਮਾਰੀ ਆ ਜੋ ਅਸੀਂ ਉਹਨੂੰ ਵਧਾਈ ਦਿੰਦੇ ਹਾਂ ਕਿ ਇੱਕ ਉਹਨੇ ਮੌਕੇ 'ਤੇ ਆਪਣਾ ਫਰਜ਼ ਸਮਝਦੇ ਹੋਏ ਜੋ ਉਹਦਾ ਬਣਦਾ ਸੀ ਉਹਨੇ ਕੀਤਾ ਵਾ। ਉਹਦੇ ਨਾਲ ਅਸੀਂ ਮੋਢੇ ਨਾਲ ਮੋਢਾ ਜਾ ਕੇ ਖੜ੍ਹੇ ਹਾਂ। ਕਿਤੇ ਉਹਦੇ ਨਾਲ ਕੋਈ ਵਧੀਕੀ ਹੁੰਦੀ ਆ ਕਿਉਂਕਿ ਕਈ ਵਾਰ ਇੱਥੋਂ ਦੀ ਪੋਜੀਸ਼ਨ ਇੱਦਾਂ ਬਣ ਜਾਂਦੀ ਆ ਕਿ ਮਤਲਬ ਉਹਨੂੰ ਸਾਥ ਦੀ ਲੋੜ ਹੁੰਦੀ ਆ ਜਾਂ ਇਸ ਕੰਟਰੀ ਦੇ ਵਿੱਚ ਇੱਕ ਸੂਹ ਦਾ ਕੇਸ ਜਿਹੜਾ ਵਾ ਬੜੀ ਛੇਤੀ ਚੱਲਦਾ ਵਾ। ਪਰ ਮੇਰੀ ਅੱਜ ਉਹਨਾਂ ਦੇ ਪੇਰੈਂਟਸ ਨਾਲ ਵੀ ਮੁਲਾਕਾਤ ਹੋਈ ਆ ਅਤੇ ਅਸੀਂ ਉਹ ਬੱਚੇ ਵਾਸਤੇ ਵੀ ਸਿੱਖ ਸੁਸਾਇਟੀ ਜਿਹੜੀ ਆ ਕਿਤੇ ਵੀ ਉਹਨਾਂ ਨੂੰ ਲੋੜ ਪੈਂਦੀ ਆ ਸਾਡੀ ਅਸੀਂ ਉਹਨਾਂ ਦੇ ਪਹਿਲ ਦੇ ਆਧਾਰ 'ਤੇ ਉਹਨਾਂ ਦੇ ਨਾਲ ਆਪਣੇ ਸਾਰੇ ਕੰਮ ਛੱਡ ਕੇ ਜਾਵਾਂਗੇ ਕਿਉਂਕਿ ਉਸ ਬੱਚੇ ਨੇ ਇੱਕ ਸਿੱਖ ਦੀ ਆਪਣੀ ਆਇਡੈਂਟੀਟੀ ਜਿਹੜੀ ਆ ਉਹ ਕਾਇਮ ਰੱਖਦੇ ਹੋਏ ਸਿੱਖਾਂ ਦਾ ਨਾਂ ਉੱਚਾ ਕੀਤਾ ਵਾ। ਮੈਂ ਜਸ ਪੰਜਾਬੀ ਦਾ ਧੰਨਵਾਦ ਕਰਦਾ ਕਿ ਇੰਨੀ ਠੰਡ ਦੇ ਵਿੱਚ ਤੁਸੀਂ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਜੇ। ਸਮੁੱਚੀ ਜਸ ਪੰਜਾਬੀ ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਸੋ ਮਚ ਪ੍ਰਧਾਨ ਸਾਹਿਬ। ਕੰਗ ਸਾਹਿਬ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਸੀ ਹੁਣੇ ਕਿ ਇੱਥੇ ਅਸੀਂ ਮੋਢੇ ਦੇ ਨਾਲ ਮੋਢਾ ਮਿਲਾ ਕੇ ਖੜ੍ਹੇ ਹਾਂ NYPD ਫੋਰਸ ਦੇ ਨਾਲ। ਇਹ ਇੰਨਾ ਇੰਪੋਰਟੈਂਟ ਹੈਗਾ ਕਿ ਸਾਡੇ ਬੱਚਿਆਂ ਨੇ ਵੀ ਇਸ ਫੋਰਸ ਨੂੰ ਜੁਆਇਨ ਕਰਨਾ ਹੈ ਅਤੇ ਉਹਨਾਂ ਲਈ ਜੋ ਦਰਵਾਜ਼ੇ ਖੁੱਲ੍ਹਦੇ ਹੈ ਉਹ ਇਸ ਸਾਂਝ ਕਰਕੇ ਖੁੱਲ੍ਹਦੇ ਹੈ ਇਸ ਵਿਜਲ ਦੀ। ਅਤੇ ਕੀ ਅਸੀਂ ਹੁਣ ਜਗ੍ਹਾ ਬਣਾ ਚੁੱਕੇ ਹਾਂ NYPD ਦੇ ਵਿੱਚ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜਸ ਪੰਜਾਬੀ ਦਾ TV ਦਾ ਬੜਾ ਧੰਨਵਾਦ ਆ ਕਿਉਂਕਿ ਪੰਜਾਬੀ ਨੂੰ ਪ੍ਰਮੁੱਲਤ ਕਰਨ ਵਾਸਤੇ ਸਿੱਖਾਂ ਦੀ ਆਇਡੈਂਟੀ ਨੂੰ ਬਣਾਉਣ ਵਾਸਤੇ ਇਸ ਚੈਨਲ ਦਾ ਬਹੁਤ ਜ਼ਿਆਦਾ ਯੋਗਦਾਨ ਆ ਕਿਉਂਕਿ ਅਸ਼ਵਤਾ ਤੂੰ ਬਾਅਦ 'ਚ ਆਈ ਆ ਤੇਰੀ ਮੰਮੀ ਜਿਹੜੀ ਤੇਰੀ ਮਦਰ ਆ ਨਾ
ਉਹਨੂੰ ਮੈਂ ਪੰਜਾਬ ਦੀ ਧੀ ਇਸ ਕਰਕੇ ਕਹਿੰਦਾ ਕਿ ਉਹ ਸ਼ੁਰੂ ਤੋਂ ਉਹਨੇ ਕੋਈ ਵੀ ਧਾਰਮਿਕ ਪ੍ਰੋਗਰਾਮ ਹੁੰਦਾ ਨਾ ਤੇ ਉਹ ਜਿਹੜੀ ਆ ਉਹ ਪੂਰਾ ਹੋ ਕੇ ਬਿਨਾਂ ਵਜ੍ਹਾ ਤੋਂ ਉੱਥੇ ਕਰਕੇ ਉਹਨੂੰ ਕਵਰ ਕਰਦੇ ਆ। ਦੂਸਰਾ ਮੈਂ ਇਹ ਗੁਰਦੁਆਰਾ ਸਿੱਖ ਕਲਚਰ ਸੋਸਾਇਟੀ ਰੱਖਣ ਦਾ ਕਾਰਨ ਇਹ ਆ ਕਿ ਸਿੱਖ ਕਲਚਰ ਸੋਸਾਇਟੀ ਇੱਕ ਇਹ ਸੋਸਾਇਟੀ ਆ ਜਿਹਦੀ ਨਿਊਯਾਰਕ ਸਿਟੀ ਦੇ ਵਿੱਚ ਹੋਂਦ ਆ। ਸਿੱਖਾਂ ਨੂੰ ਸਿੱਖ ਕਲਚਰ ਸੋਸਾਇਟੀ ਦੇ ਨਾਮ ਨਾਲ ਜਾਣਿਆ ਜਾਂਦਾ, ਭਾਵੇਂ ਰਿਗਾਰਡਲੈਸ ਤੁਸੀਂ ਕੋਈ ਵੀ ਗੁਰਦੁਆਰਾ ਸਾਹਿਬ ਤੋਂ ਜਾਂਦੇ ਜੇ, ਕਿਸੇ ਵੀ ਜਥੇਬੰਦੀ ਚੋਂ ਜਾਂਦੇ ਜੇ ਸਿਟੀ ਦੇ ਵਿੱਚ, ਤੇ ਉੱਥੇ ਸਿੱਖ ਕਲਚਰ ਸੋਸਾਇਟੀ ਕਰਕੇ ਜਾਣਿਆ ਜਾਂਦਾ। ਦੂਸਰਾ, ਜਦੋਂ ਅਸੀਂ ਆਪਣੀ ਇੰਟਰਫੇਸ ਦੇ ਵਿੱਚ ਆਉਂਦੇ ਆ, ਕਿਉਂਕਿ ਭਾਵੇਂ ਉਹ ਦੂਜੇ ਧਰਮਾਂ ਦੇ ਲੋਕ ਸੀਗੇ ਜਿਹੜੇ ਸਾਡੇ ਪੁਲਿਸ ਅਫਸਰ ਸੀ, ਕਿਉਂਕਿ ਸਾਨੂੰ ਪਹਿਲਾਂ ਨਿਊਯਾਰਕ ਸਿਟੀ ਦੇ ਵਿੱਚ ਪੁਲਿਸ ਦੀ ਪਰਮਿਸ਼ਨ ਨਹੀਂ ਸੀ ਹੈਗੀ ਕਿ ਅਸੀਂ ਆਪਣੀ ਦਾੜੀ ਦੇ ਕੇਸਾਂ ਦੇ ਨਾਲ ਭਰਤੀ ਹੋ ਸਕੀਏ। ਇਹਨਾਂ ਨੇ ਸਾਨੂੰ ਜਿਹੜੀ ਆ ਉਹ ਮੇਅਰ ਬਲਾਜੀਓ ਦੇ ਟਾਈਮ ਦੇ ਉੱਤੇ ਸਾਨੂੰ ਇਹ ਪਰਮਿਸ਼ਨ ਮਿਲੀ ਆ, ਕਮਿਸ਼ਨ ਨੇ ਸਾਨੂੰ ਪਰਮਿਸ਼ਨ ਨਾਲ ਦਿੱਤੀ ਆ। ਉਹਦੀ ਵਜ੍ਹਾ ਦੇ ਨਾਲ ਹੁਣ ਜਿੰਨੀ ਅਸੀਂ ਆਪਣੀ ਦੂਜੇ ਧਰਮਾਂ ਦੇ ਨਾਲ ਇੰਟਰਫੇਅਰ ਦੇ ਵਿੱਚ ਜਿੰਨੀ ਆਪਣੀ ਹਮਦਰਦੀ ਰੱਖਦੇ ਆ, ਉਨੀ ਉਹ ਸਾਡੇ ਨਾਲ ਹਮਦਰਦੀ ਕਰਦੇ ਨੇ, ਕਿਉਂਕਿ ਹੁਣ ਸਿੱਖਾਂ ਦੀ ਪਛਾਣ ਇੱਥੇ ਬਣੀ ਆ। ਤੇ ਮੈਂ ਸਮਝਦਾ ਕਿ ਚੇਚੇ ਤੌਰ ਤੇ ਜਦੋਂ ਅਸੀਂ ਕਲਰਜੀ ਲਿਓਨ ਦੀ ਮੀਟਿੰਗ ਦੇ ਵਿੱਚ ਜਾਂਦੇ ਆ ਵਨ ਪੁਲਿਸ ਪਲਾਜ਼ਾ ਵੀ, ਤੇ ਉਦੋਂ ਮੈਂ ਤੇ ਤੂਰ ਸਾਹਿਬ ਉੱਥੇ ਦੋਵੇਂ ਹੈਗੇ ਆ ਵਨ ਪੁਲਿਸ ਪਲਾਜ਼ਾ 'ਚ ਕਲਰਜੀ ਲਿਓਨ 'ਚ, ਤੇ ਸਾਨੂੰ ਸਾਡੀ ਟਰਬਨ ਵੇਖ ਕੇ ਹੀ ਉਹ ਸਲੂਟ ਮਾਰਦੇ ਨੇ। ਤੇ ਇਹ ਜਿਹੜਾ ਵਾ ਇਹ ਸਾਡੇ ਇੱਕ ਮੈਂ ਸਮਝਦਾ ਕਿ ਇੱਕ ਸਾਡੀ ਮੋਰਲ ਰਿਸਪੌਂਸਿਬਿਲਿਟੀ ਤੇ ਉਸ ਫੈਮਿਲੀ ਨੂੰ ਸਪੋਰਟ ਦੇਣ ਵਾਸਤੇ ਤੇ ਦੂਜੇ ਧਰਮਾਂ ਨੂੰ ਇੰਟਰਫੇਸ ਦੇ ਵਿੱਚ ਲਿਆਉਣ ਵਾਸਤੇ ਇਹ ਜਿਹੜਾ ਅੱਜ ਇੱਥੇ ਕੈਂਡਲ ਲਾਈਟ ਉਹਨਾਂ ਦੀ ਫਾਈਨਲ ਅਸੀਂ ਪ੍ਰੇਅਰ ਕੀਤੀ ਆ, ਕਿਉਂਕਿ ਸਾਡੇ ਜਿੰਨੇ ਵੀ ਸਾਡਾ ਕੁਈਨਸ ਦਾ ਡਿਪਾਰਟਮੈਂਟ ਆ, ਸਾਡਾ ਚੀਫ ਆ ਬੈਲਟਰੇਨ, ਜਿੰਨੇ ਵੀ ਓਮ ਪ੍ਰਸਾਦ ਜਿੰਨੇ ਵੀ ਆਏ ਆ, ਪਰ ਦੂਸਰਾ ਜਿਹੜੇ ਸਾਡੇ ਮੁੰਡੇ ਸਿੱਖ ਨੌਜਵਾਨ ਇਹ ਪੁਲਿਸ ਦੇ ਵਿੱਚ ਭਰਤੀ ਹੋਏ ਆ ਤੇ ਉਹਨਾਂ ਦਾ ਐਸੋਸੀਏਸ਼ਨ ਉਹਨਾਂ ਨੂੰ ਵੀ ਜ਼ਿਆਦਾ ਇਨਕਰੇਜ ਉੱਥੇ ਮਿਲਦਾ, ਕਿਉਂਕਿ ਉਹਨਾਂ ਨੂੰ ਵੀ ਕਮਿਸ਼ਨਰ ਮੁੜ ਕੇ ਜਿਹੜਾ ਪੁਲਿਸ ਕਮਿਸ਼ਨਰ ਨੂੰ ਪਤਾ ਹੁੰਦਾ ਕਿ ਇਹ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ, ਸਿੱਖ ਕਮਿਊਨਿਟੀ ਜਿਹੜੀ ਆ ਇਸ ਚੀਜ਼ ਨੂੰ ਜਿਹੜਾ ਉਹ ਪੂਰਾ ਬੈਕਅਪ ਕਰਦੀ ਆ। ਦੂਸਰਾ, ਅਸੀਂ ਆਪਣੀ ਕਮਿਊਨਿਟੀ ਨੂੰ ਇਹ ਵੀ ਪ੍ਰੇਰਨਾ ਦਿੰਦੇ ਕਿ 14 ਫਰਵਰੀ ਨੂੰ ਇਹਨਾਂ ਦੀ ਦੁਬਾਰਾ ਫਿਰ ਜਿਹੜੀ NYPD ਦੀ ਆ ਉਹ ਖੁੱਲ੍ਹ ਰਹੀਆਂ ਜੋਬਾਂ, ਤੇ ਉਹਦੇ ਵਿੱਚ ਜਿੰਨੇ ਸਾਡੇ ਵੱਧ ਤੋਂ ਵੱਧ ਜਿਹੜੇ ਬੱਚੇ ਹਨ ਉਹ 14 ਫਰਵਰੀ ਨੂੰ ਆਪਣਾ ਟੈਸਟ ਪਾਸ ਕਰਨ, ਕਿਉਂਕਿ ਸਿਟੀ ਨੂੰ ਹੁਣ ਨਿਊਯਾਰਕ ਸਿਟੀ ਇਹ ਡਾਇਵਰਸਿਟੀ ਸਿਟੀ ਆ। ਇੱਥੇ ਪਹਿਲਾਂ ਜਿਹੜੇ ਆ ਨਾ ਸਾਡੇ ਮਿਨੋਰਟੀ ਦੇ ਲੋਕ ਨਹੀਂ ਸੀ ਹੈਗੇ, ਹੁਣ ਉਹ ਮਿਨੋਰਟੀ ਨੂੰ ਪ੍ਰੈਫਰੈਂਸ ਦਿੰਦੇ ਆ ਕਿ ਇੱਕ ਤਾਂ ਇਹਦੇ 'ਚ ਲੈਂਗੁਏਜ ਸਪੀਕਿੰਗ, ਇੱਕ ਉਹ ਆਪਣੇ ਧਰਮ ਬਾਰੇ ਇਹ ਜਿੱਦਾਂ ਮਤਲਬ ਕਿ ਚਾਹੇ ਉਹ ਸਪੈਨਿਸ਼ ਆ, ਚਾਹੇ ਉਹ ਬਲੈਕ ਕਮਿਊਨਿਟੀ ਦਾ, ਚਾਹੇ ਉਹ ਇੰਡੀਅਨ ਕਮਿਊਨਿਟੀ ਆ, ਚਾਹੇ ਚਾਈਨੀਜ਼ ਕਮਿਊਨਿਟੀ ਆ, ਉਹਨਾਂ ਨੇ ਮਿਨੋਰਟੀ ਨੂੰ ਵੀ ਜ਼ਿਆਦਾ ਪ੍ਰੈਫਰੈਂਸ ਦਿੱਤੀ ਆ ਕਿ ਤੁਸੀਂ ਵੱਧ ਤੋਂ ਵੱਧ ਜਿਹੜੇ ਆ ਉਹ ਪੁਲਿਸ ਭਰਤੀ। ਅਸੀਂ ਇਸ ਚੀਜ਼ 'ਚ ਫਖਰ ਮਹਿਸੂਸ ਕਰਦੇ ਹਾਂ ਕਿ ਜਦੋਂ ਸਾਡੇ ਨੌਜਵਾਨ ਇੱਕ ਦਸਤਾਰ ਬੰਨ੍ਹ ਕੇ ਜਾਂ ਇੱਕ ਆਪਣੀ ਦਾੜੀ ਰੱਖ ਕੇ ਜਦੋਂ ਆਪਣੇ ਪ੍ਰਾਵੇ ਦੇ ਵਿੱਚ ਉੱਥੇ ਜਾਂਦੇ ਆ, ਕਿਸੇ ਦੀ ਪ੍ਰੋਟੈਕਸ਼ਨ ਕਰਨ ਵਾਸਤੇ ਜਾਂਦੇ ਆ, ਤੇ ਦੂਜੇ ਧਰਮਾਂ ਨੂੰ ਇਹ ਪਤਾ ਲੱਗਦਾ ਕਿ ਇੱਕ ਸਿੱਖ ਧਰਮ ਕੌਣ ਆ। ਤੇ ਇਸ ਕਰਕੇ ਜਿਹੜੀ ਅੱਜ ਇਹ ਡਿਊਟੀ ਜਿਹੜੀ ਆ ਉਹ ਨਿਭਾਈ ਗਈ ਆ, ਤੇ ਅਸੀਂ ਇਹਨਾਂ ਦੇ ਆਪਣੀ NYPD। ਦੂਜੀ ਗੱਲ ਆ ਵੀ ਇਹ ਮਾਵਾਂ ਦੇ ਪੁੱਤ ਨੇ ਜਿਹੜੇ ਫਰੰਟ ਲਾਈਨ ਤੇ ਜਾਂਦੇ ਨੇ, ਜਦੋਂ ਕੋਈ ਵੀ ਹੁੰਦਾ ਇਹਨਾਂ ਨੂੰ ਜਦੋਂ ਘਰੋਂ ਜਾਂਦੇ ਨੇ ਇਹਨਾਂ ਨੂੰ ਪਤਾ ਨਹੀਂ ਕੀ ਆ, ਤੇ ਇਸ ਕਰਕੇ ਅਸੀਂ ਆਪਣੀ ਮੋਰਲੀ ਸਪੋਰਟ ਵੀ ਜਿਹੜੀ ਆ ਉਸ ਫੈਮਿਲੀ ਨੂੰ ਦੇਣ ਵਾਸਤੇ, ਜਿੱਥੇ ਨਾਲ ਦੀ ਨਾਲ ਇਕਨੋਮਿਕਲ ਤੌਰ ਤੇ ਵੀ ਅਸੀਂ ਆਖਿਆ ਕਿ ਉਹ ਜਿਸੇ ਪਰਿਵਾਰ ਨੂੰ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਹੋਊਗੀ ਤੇ ਸਿੱਖ ਕਮਿਊਨਿਟੀ ਜਿਹੜੀ ਆ ਸਾਰੀ ਉਹ ਪਹਿਲੀ ਲਾਈਨ ਦੇ ਵਿੱਚ ਉਹਨਾਂ ਦੀ ਨਾਲ ਸਪੋਰਟ ਕਰਨ ਨੂੰ ਤਿਆਰ ਆ। ਫਿਰ ਤੋਂ ਤੁਹਾਡਾ ਬਹੁਤ ਧੰਨਵਾਦ ਜਿਹੜੇ ਤੁਸੀਂ ਅੱਜ ਠੰਡ ਦੇ ਵਿੱਚ ਆ ਕੇ ਪਹੁੰਚੇ ਜੇ, ਜਿੰਨੀ ਕਮਿਊਨਿਟੀ ਪਹੁੰਚੀ ਆ, ਜਿੰਨੇ ਸਾਡੇ ਹੋਰ ਇਲੈਕਟਡ ਅਫੀਸ਼ੀਅਲ ਨੇ, ਸਾਰਿਆਂ ਦਾ ਸਪੈਸ਼ਲ ਥੈਂਕਸ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਗ ਸਾਹਿਬ ਨਿਊਯਾਰਕ ਸਿਟੀ ਦੇ ਹਿਊਮਨ ਰਾਈਟਸ ਕਮਿਸ਼ਨਰ ਤੇ ਵੱਖ-ਵੱਖ ਅਹੁਦਿਆਂ ਨੂੰ ਤੁਸੀਂ ਨਿਭਾ ਰਹੇ ਹੋ, ਇੰਨੇ ਤੁਸੀਂ ਸੋਹਣਾ ਮੈਸੇਜ ਦਿੱਤਾ। ਜਿੱਥੇ ਪੁਲਿਸ ਡਿਪਾਰਟਮੈਂਟ ਦੀ ਗੱਲ ਆਉਂਦੀ ਹੈ, ਜ਼ਰੂਰ ਇਸ ਦੇ ਵਿੱਚ ਸ਼ਾਮਿਲ ਹੋਣ ਲਈ ਹੋਰ ਜਾਣਕਾਰੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ। ਅਗਰ ਇਸ ਪ੍ਰੋਗਰਾਮ ਨੂੰ ਲੈ ਕੇ, ਇਸ ਵਿਜਲ ਨੂੰ ਲੈ ਕੇ, ਜਾਂ ਜੋ ਪਰਿਵਾਰਾਂ ਤੋਂ ਸ਼ਹੀਦ ਹੋਏ ਹਨ ਉਹਨਾਂ ਦੇ ਨੌਜਵਾਨ, ਉਹਨਾਂ ਦੇ ਬਾਰੇ ਕੋਈ ਜਾਣਕਾਰੀ ਜਾਂ ਤੁਸੀਂ ਸਪੋਰਟ ਕਰਨਾ ਚਾਹੁੰਦੇ ਹੋ, ਤੁਸੀਂ ਸਾਨੂੰ ਵੀ ਲਿਖ ਸਕਦੇ ਹੋ info@justbroadcasting.com, aashmeeta@justbroadcasting.com। ਇੱਕ ਵਾਰੀ ਫਿਰ ਅਸੀਂ ਪਹੁੰਚੇ ਹਾਂ ਗੁਰਦੁਆਰਾ ਸਾਹਿਬ ਸਿੱਖ ਕਲਚਰਲ ਸੁਸਾਇਟੀ। ਹੁਣ ਸਾਨੂੰ ਤੇ ਟੀਮ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।